हेलो माय बच्चा पार्टी, अ वेरी एंड वेरी गुड मॉर्निंग टू एवरी वन। रजे, सो इस वीडियो के आप गल करनी है कि 10th तो बाद तुहाडे कोल किहड़ियां किहड़ियां स्ट्रीम्स ने और तुसीं किहड़े किहड़े बेसिकली उहदे विच सब्जेक्ट पढ़ने हुंदे ने। ये वीडियो नॉर्मली तो कोई भी बच्चा देख सकता है, लेकिन फिलहाल मैं पॉइंट ऑफ व्यू जिहड़ा हैगा मेरिटोरियल स्कूल वाले बच्चों का लैके चल रही हाँ, बिकॉज मेरिटोरियल स्कूल के जिहड़ियां तीन स्ट्रीम्स हुंदियां ने मैं तुहानूं उहदे बारे ही गाइड करना। ठीक है रजे, सो तुहानूं पता है रजे 10th क्लास के जो तुसीं पढ़िया तुसीं हरेक चीज़ एक ही बुक च पढ़ी है। लाइक साइंस के अलग अलग रहना अपनी, यानी आप पंजाबी दे विच गल करिए तां अपनी एक रसायनिक विज्ञान हुंदी सी या जिहड़ी भी अपनी है ना बायोलॉजी हुंदी सी, तुसीं थोड़े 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 चैप्टर्स पढ़े ने। ठीक है, वो अपनी एक पूरी साइंस की बुक हुंदी सी जिहनूं आपां जनरल साइंस कह दिंदे आ, जो कि हरेक बच्चे दे लई की है कंपलसरी है करना। लेकिन 10th तो बाद रजे तुहाडे कोल की हो जांदियां ने, तुहाडे कोल काफ़ी सारे वेज खुल जांदे ने। तुसीं तुहाडा जिहड़ा भी सब्जेक्ट है उहदे बेस ते तुसीं अपनी स्ट्रीम चूज़ करनी हुंदी है, या फिर तुसीं अपनी लाइफ च अग्गे जो भी बनना चाहुंदे हो, लाइक जो भी तुहाडियां करियर अपॉर्चुनिटीज़ ने, तुहाडा कोई सुपना वगैरह है, है ना, तुसीं मतलब फॉर एग्जाम्पल UPSC क्रैक करना है या NDA च जाना चाहुंदे हो, या तुसीं डॉक्टर बनना चाहुंदे हो, या तुसीं इंजीनियर बनना चाहुंदे हो, तो उहदे लई तुहाडे कोल अलग अलग रास्ते खुल जांदे ने। मतलब तुसीं उही उही सब्जेक्ट चूज़ करने हुंदे ने बेसिकली, क्योंकि मैं आपां मेरिटोरियल स्कूल दे पॉइंट ऑफ व्यू तो गल कर रहे हां, लेकिन मैं एक बार तुहानूं स्ट्रीम दस दिंदी हां कि 10th तो बाद अपने कोल किहड़ियां किहड़ियां हुंदियां ने। 10th तो बाद रजे अपने कोल एक तां साइंस स्ट्रीम हुंदी है, ठीक है जी, एक तां अपने कोल साइंस स्ट्रीम हुंदी है रजे, एक अपने कोल कॉमर्स हुंदी है, और एक अपने कोल आर्ट्स जिन्हों आप ह्यूमैनिटीज़ बोल दें। ठीक है जी, सो मेरिटोरियल स्कूल दे विच आर्ट्स स्ट्रीम नहीं हुंदी, लेकिन साइंस और कॉमर्स स्ट्रीम हुंदी है। इस वीडियो दे विच आपां बेसिकली साइंस बारे ही गल करांगे, क्योंकि कॉमर्स जिहड़ी हैगी थोड़ी साइंस तो अलग आ जाती है, उहदे लई मैं अलग वीडियो तैयार कर दूंगी और ये वीडियो ज़्यादा लेंथी ना हो जाए, दैट्स वाई इहदे विच आपां साइंस नाल डील करते हैं। सो विदाउट एनी वेस्टेज ऑफ टाइम आपां शुरू करते हैं रजे। ओके, सो बच्चे साइंस दे विच बेसिकली अपने कोल की हुंदा है ना, इहदे च अपने कोल दो अगे पार्ट्स आ जाते हैं, एक नूं आपां नॉन मैडिकल बोल दिंदे आ, ठीक है जी, एक नूं रजे आपां नॉन मैडिकल बोल दिंदे आ, और दूसरी स्ट्रीम नूं आपां मेडिकल बोल दिंदे आ। ठीक है जी, ये तुहानूं सबनूं पता है, क्योंकि आपां नूं पता है कि नॉन मैडिकल एंड मैडिकल दी आपां ऑलरेडी बहुत बार गल कर चुके हैं। नॉन मैडिकल दे विच रजे बेसिकली तुहानूं ये कई बार कह देंगे PCM, मेडिकल नूं जाणिया जांदा है PCB दे नाल। मतलब अगर तुसीं ज़्यादातर देखोगे ना जिवें शहरां वगैरह के बच्चे ने, जिवें हर जिथे इंस्टीट्यूट्स वगैरह ने, उत्थे नॉन मैडिकल नहीं कहा जाता, उत्थे PCM बोल देंगे ने। सो तुसीं क्योंकि अपने बच्चे हो तो तुहानूं पता होना चाहिए कि PCM ते PCB की है। PCM दैट मीनस नॉन मैडिकल, PCB मतलब की हो गया मैडिकल, सीधी जी गल है। हुण इदां क्यों है ये भी समझो। देखो रजे, पी का मतलब है फिजिक्स, पी का मतलब की है फिजिक्स, सी का मतलब की हो गया कैमिस्ट्री, और एम का मतलब की हो गया मैथ्स। क्योंकि तुहानू भी पता है कि जो नॉन मैडिकल वाले बच्चे होंगे उन्होंने को लेके हुंदा मैथ्स हुंदा, यानी मैथमैटिक्स हुंदा, ठीक है जी। लेकिन अगर उधरों आप मैडिकल वाले बच्चों की गल करिए तो उन्होंने फिजिक्स ते कैमिस्ट्री तो पढ़नी पैंदी है, लेकिन नाल उन्होंने की पढ़ना पैंदा, बायोलॉजी पढ़नी पैंदी, उन्होंने मैथमैटिक्स नहीं हुंदा। दैट मीनस पी फॉर सेम फिजिक्स, PHY लिख देने, सी फॉर कैमिस्ट्री, और बी फॉर उन्होंने की पढ़नी पैंदी है रजे, बायोलॉजी, बायोलॉजी पढ़नी पैंदी है। ठीक है जी, सो रजे बेसिकली ये डिफरेंस हुंदा। तुहानू कई बार कह देंगे तुसीं PCM रखिया दैट मीनस तुसीं नॉन मैडिकल रखी है, या तुसीं PCB रखिया दैट मीनस तुसीं मैडिकल रखी है। PCM ते PCB आ तां याद हो जाएगा, अपने कोलो पैरासीटामोल नहीं दवाई हुंदी, उहनूं आपां PCM ही बोलते हुंदे आ। सो ओह तो ये तुहाडे नॉर्मली तुहाडे माइंड च रह सकदा। ठीक है जी, सो रजे हुण तक आपां इही डील कीता कि साइंस दे विच तुहाडे कोल दो स्ट्रीम्स अपने कोल आंदियां ने, एक आपां नॉन मैडिकल चूज़ कर सकते हैं और एक आपां मैडिकल चूज़ कर सकते हैं। दोनों स्ट्रीम दे विच आपां नूं फिजिक्स और कैमिस्ट्री तां पढ़नी ही पएगी, लेकिन जो नॉन मैडिकल वाले बच्चे ने ओह मैथमैटिक्स पढ़नगे, और जो मैडिकल वाले बच्चे ने रजे वो बायोलॉजी पढ़ने। ठीक है, हुण तुहाडा मेरिटोरियल स्कूल दे विच की होएगा, तुहानू पता है कि तुहाडे कोल हुण मतलब यू नो काफ़ी घट टाइम है, और उत्थों दे टीचर्स ने सिलेबस शुरू तो कवर करवाना है। सो हुण ओह की करनगे, फॉर एग्जाम्पल ये अपने कोल कोई बायो दी, बायो नहीं, चलो आपां इत्थे मैडिकल लिख लैंदे हां, एक अपने कोल मैडिकल दी क्लास है, एक अपने कोल NM मतलब नॉन मैडिकल, सिंपल M दा मतलब की हो गया मैडिकल। ठीक है, फॉर एग्जाम्पल एक अपने कोल मैडिकल दी क्लास है, एक अपने कोल नॉन मैडिकल दी क्लास है। फॉर एग्जाम्पल तुहानू एक कोई टीचर लग गया, ठीक है, फिजिक्स करवाने वास्ते, फिजिक्स करवाने वास्ते, पर अजे हुण सोचो मैं एक कोई टॉपिक अगर दोनों क्लासेस दे विच करवा रही हाँ तो वह कट होएगा। सो उत्थे टीचर्स बेसिकली की करते हैं कि दोनों क्लासेस नूं की कर लैंदे ने, कई बार कंबाइन कर लैंदे ने, की कर लैंदे ने रजे, कंबाइन कर लैंदे ने, तां जो ए वाले लैक्चर च भी थोड़ा जिहा पढ़ लिए और ए वाले लैक्चर च भी थोड़ा जिहा पढ़ लिए तां इकट्ठा हो जूगा, और उस हिसाब नाल फिर की होएगा तुहाडा सिलेबस इस तरीके नाल जल्दी जल्दी कवर करवाउणगे, बेसिकली तुहाडियां कंबाइंड क्लासां लगा के करवाउणगे। ठीक है,
ਸੋ ਸਟਾਰਟਿੰਗ ਦੇ ਵਿੱਚ ਤੁਹਾਡੇ 'ਤੇ ਥੋੜ੍ਹਾ ਜਿਹਾ ਜ਼ਿਆਦਾ ਬਰਡਨ ਆਏਗਾ, ਬਿਕੋਜ਼ ਤੁਸੀਂ ਸਿਲੇਬਸ ਵੀ ਕਵਰ ਕਰਨਾ ਹੋਏਗਾ, ਤੁਸੀਂ ਹਰੇਕ ਚੀਜ਼ ਨੂੰ ਸਮਝਣਾ ਵੀ ਹੋਏਗਾ, ਤੁਸੀਂ ਉੱਥੇ ਮਨ ਵੀ ਲਗਾਉਣਾ ਹੋਏਗਾ, ਦਿਲ ਵੀ ਲਗਾਉਣਾ ਹੋਏਗਾ, ਕਿਉਂਕਿ ਉੱਥੇ ਬੇਸਿਕਲੀ ਕੀ ਹੁੰਦਾ ਹੈ ਕਿ ਤੁਹਾਡਾ ਕਈ ਵਾਰ ਕਰਦਿਆਂ ਤੋਂ ਬਿਨਾਂ ਦਿਲ ਨਹੀਂ ਲੱਗਦਾ, ਉੱਥੇ ਮਨ ਬਹੁਤ ਔਖਾ ਲੱਗਦਾ ਸਟਾਰਟਿੰਗ ਦੇ ਵਿੱਚ, ਜਿਹੜੇ ਬੱਚੇ ਸਪੈਸ਼ਲੀ ਨਹੀਂ ਰਹੇ ਹੁੰਦੇ ਮੈਰੀਟੋਰੀਅਸ ਸਕੂਲ ਜਾਂ ਕਿਤੇ ਵੀ ਬਾਹਰ ਨਹੀਂ ਰਹੇ ਹੁੰਦੇ ਮੈਰੀਟੋਰੀਅਸ ਤੱਕ ਹੀ। ਸੋ ਬੇਸਿਕਲੀ ਸਟਾਰਟਿੰਗ ਦੇ ਵਿੱਚ ਤੁਹਾਡੇ ਲਈ ਥੋੜ੍ਹਾ ਜਿਹਾ ਉੱਥੇ ਹੈਕਟਿਕ ਸ਼ਡਿਊਲ ਹੋ ਜਾਏਗਾ। ਹੁਣ ਜਿਹੜੇ ਬੱਚੇ ਜਮੀ ਨਹੀਂ ਗਏ ਹੈ ਨਾ, ਜਿਨ੍ਹਾਂ ਨੇ ਪਲੱਸ ਵਨ ਦੇ ਵਿੱਚ ਕਿਤੇ ਵੀ ਐਡਮਿਸ਼ਨ ਨਹੀਂ ਲਈ, ਉਹਨਾਂ ਲਈ ਥੋੜ੍ਹਾ ਜ਼ਿਆਦਾ ਬਰਡਨ ਆ ਜਾਏਗਾ, ਬਿਕੋਜ਼ ਫਿਰ ਵੀ ਜਿਹੜੇ ਬੱਚਿਆਂ ਨੇ ਕਲਾਸਿਸ ਲਈਆਂ ਨੇ ਉਹ ਕਿਤਨਾ ਕਿਤੇ ਨੋਨ ਮੈਡੀਕਲ ਦੇ ਵਿੱਚ ਜੋ ਵੀ ਅੱਗੇ ਟਰਮਸ ਨੇ ਹੈ ਨਾ, ਐਟਮਸ, ਪ੍ਰਿਓਰੀ ਟੇਬਲ, ਜੋ ਵੀ ਅੱਗੇ ਹੁੰਦੀਆਂ ਨੇ, ਔਰ ਮੈਡੀਕਲ ਦੀਆਂ ਜੋ ਵੀ ਸਟ੍ਰੀਮਸ ਨੇ ਜਾਂ ਜੋ ਵੀ ਚੈਪਟਰ ਨੇ, ਉਹਨਾਂ ਨਾਲ ਕਿਤਨਾ ਕਿਤੇ ਉਹ ਬੱਚੇ ਹੁਣ ਫੈਮੀਲੀਅਰ ਹੋ ਚੁੱਕੇ ਨੇ, ਲੇਕਿਨ ਜਿਹੜੇ ਬੱਚੇ ਜਮੀ ਨਹੀਂ ਗਏ ਉਹ ਬੱਚਿਆਂ ਨੂੰ ਥੋੜ੍ਹਾ ਜਿਹਾ ਚੀਜ਼ਾਂ ਟਫ ਲੱਗਣਗੀਆਂ। ਠੀਕ ਹੈ ਜੀ। ਸੋਰਜ ਜੀ, ਆਪਾਂ ਇਹ ਗੱਲ ਕਰ ਲਈ। ਅੱਛਾ, ਵਿੱਚ ਮੈਨੂੰ ਕਈ ਬੱਚਿਆਂ ਦੇ ਕੀ ਡਾਊਟ ਆਏ ਕਿ ਮੈਮ ਅਸੀਂ ਜਿਹੜੀ ਹੈਗੀ ਆ ਸੁਪਰ ਮੈਡੀਕਲ ਕਰ ਸਕਦੇ ਹਾਂ, ਸੁਪਰ ਮੈਡੀਕਲ, ਠੀਕ ਹੈ, ਆਪਾਂ ਇਹਨੂੰ ਰੇਜ਼ ਕਰ ਦਈਏ। ਚਲੋ ਮੈਂ ਦੂਸਰਾ ਮਾਰਕਰ ਯੂਜ਼ ਕਰ ਲੈਂਦੀ ਹਾਂ, ਜਸਟ ਗਿਵ ਮੀ ਅ ਸੈਕਿੰਡ। ਹੁਣ ਰਾਜੇ, ਕਈ ਬੱਚਿਆਂ ਦੇ ਮਨ 'ਚ ਕੀ ਡਾਊਟ ਹੁੰਦਾ ਕਿ ਮੈਮ ਅਸੀਂ ਪੀ ਸੀ ਐੱਮ ਬੀ ਰੱਖ ਸਕਦੇ ਹਾਂ। ਹੁਣ ਮੈਮ ਇਹਦਾ ਮਤਲਬ ਕੀ ਹੋਇਆ, ਸੇਮ ਪੀ ਫੋਰ ਫਿਜ਼ਿਕਸ, ਸੀ ਫੋਰ ਕੈਮਿਸਟਰੀ, ਐੱਮ ਫੋਰ ਮੈਥਮੈਟਿਕਸ ਐਂਡ ਬੀ ਫੋਰ ਬਾਇਓਲੋਜੀ। ਹੁਣ ਰਾਜੇ, ਇਹ ਵੀ ਤੁਸੀਂ ਰੱਖ ਸਕਦੇ ਹੋ ਓਬਵੀਅਸਲੀ, ਲੇਕਿਨ ਮੈਂ ਤੁਹਾਨੂੰ ਆਪਣਾ ਅਗਰ ਪਰਸਨਲ ਪੁਆਇੰਟ ਆਫ ਵਿਊ ਦੇਵਾਂ ਤਾਂ ਤੁਹਾਨੂੰ ਇੱਧਰ ਪੰਗੇ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਦੇਖੋ ਇਹਦੇ ਵਿੱਚ ਕੀ ਹੋ ਜਾਏਗਾ ਕਿ ਜਿਹੜੀਆਂ ਨੋਨ ਮੈਡੀਕਲ 'ਚ ਅਪੋਰਚੁਨਿਟੀਜ਼ ਨੇ ਤੁਹਾਨੂੰ ਉਹ ਵੀ ਮਿਲ ਜਾਣਗੀਆਂ, ਔਰ ਜਿਹੜੀਆਂ ਮੈਡੀਕਲ 'ਚ ਅਪੋਰਚੁਨਿਟੀਜ਼ ਨੇ ਤੁਹਾਨੂੰ ਉਹ ਵੀ ਮਿਲ ਜਾਣਗੀਆਂ। ਕੀ ਅਪੋਰਚੁਨਿਟੀਜ਼, ਮੈਂ ਹੁਣ ਥੋੜ੍ਹੇ ਟਾਈਮ ਬਾਅਦ ਦੱਸ ਦਿਆਂ ਕਿ ਤੁਸੀਂ ਨੋਨ ਮੈਡੀਕਲ ਨਾਲ ਕੀ ਕਰ ਸਕਦੇ ਹੋ, ਮੈਡੀਕਲ ਨਾਲ ਅੱਗੇ ਜਾ ਕੇ ਕੀ ਕਰ ਸਕਦੇ ਹੋ, ਹੈ ਨਾ। ਸੋ ਬੇਸਿਕਲੀ ਜਿਹੜਾ ਬੱਚਾ ਪੀ ਸੀ ਐੱਮ ਬੀ ਰੱਖਦਾ ਹੈ, ਠੀਕ ਹੈ, ਇੱਦਾਂ ਨਹੀਂ ਹੈ ਕਿ ਅੱਜ ਤੱਕ ਕਿਸੇ ਨੇ ਰੱਖੀ ਨਹੀਂ ਹੈ, ਬਹੁਤ ਬੱਚਿਆਂ ਨੇ ਰੱਖੀ ਹੈ, ਹੈ ਨਾ। ਸੋ ਉਹਨਾਂ ਨੇ ਬਹੁਤ ਅੱਛਾ ਸਕੋਰ ਵੀ ਕੀਤਾ ਹੈ, ਲੇਕਿਨ ਆਪਾਂ ਕਿਸੇ ਦੀ ਰੀਸ ਥੋੜ੍ਹੀ ਕਰਨੀ ਹੈ, ਠੀਕ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਮੈਡੀਕਲ 'ਚ ਕੁਛ ਨਹੀਂ ਕਰ ਸਕਦੇ ਜਾਂ ਤੁਸੀਂ ਨੋਨ ਮੈਡੀਕਲ 'ਚ ਕੁਛ ਨਹੀਂ ਕਰ ਸਕਦੇ, ਤੁਸੀਂ ਦੋਨਾਂ ਨੂੰ ਚੱਕ ਕੇ ਕੰਬਾਈਨ ਕਰ ਲਿਆ ਕਿ ਮੈਂ ਤਾਂ ਪੀ ਸੀ ਐੱਮ ਬੀ ਕਰੂੰਗਾ, ਮੈਂ ਸੁਪਰ ਮੈਡੀਕਲ ਕਰੂੰਗਾ, ਹੈ ਨਾ। ਸੋ ਰਾਜੇ, ਪਹਿਲੀ ਗੱਲ ਤਾਂ ਇਹ ਹੈ ਕਿ ਦੇਖੋ, ਤੁਸੀਂ ਆਲਮੋਸਟ ਇਹਨਾਂ ਸਾਰਿਆਂ ਦੇ ਬਹੁਤ ਬਹੁਤ ਸਿਲੇਬਸ ਹੁੰਦਾ, ਫਿਜ਼ਿਕਸ ਦਾ ਬਹੁਤ ਸਿਲੇਬਸ ਹੁੰਦਾ, ਕੈਮਿਸਟਰੀ ਦਾ ਬਹੁਤ ਸਿਲੇਬਸ ਹੁੰਦਾ, ਮੈਥਮੈਟਿਕਸ ਅਤੇ ਬਾਇਓਲੋਜੀ ਨੂੰ ਜੇ ਤੁਸੀਂ ਇਕੱਠਾ ਕਰ ਲਓਗੇ ਤਾਂ ਤੁਹਾਡੇ 'ਤੇ ਬਹੁਤ ਜ਼ਿਆਦਾ ਬਰਡਨ ਆ ਜਾਏਗਾ। ਅਗਰ ਤੁਸੀਂ ਇੰਨਾ ਜ਼ਿਆਦਾ ਬਰਡਨ ਕੈਰੀ ਕਰ ਸਕਦੇ ਹੋ ਔਰ ਤੁਸੀਂ ਉਹ ਵਾਲੀਆਂ ਅਪੋਰਚੁਨਿਟੀਜ਼ ਵੀ ਲੈਣਾ ਚਾਹੁੰਦੇ ਹੋ ਜੋ ਨੋਨ ਮੈਡੀਕਲ ਨਾਲ ਮਿਲਦੀਆਂ ਨੇ, ਅਤੇ ਉਹ ਵੀ ਕਰੀਅਰ ਅਪੋਰਚੁਨਿਟੀਜ਼ ਲੈਣਾ ਚਾਹੁੰਦੇ ਹੋ ਜੋ ਮੈਡੀਕਲ ਨਾਲ ਮਿਲਦੀਆਂ ਨੇ, ਤਾਂ ਤੁਹਾਨੂੰ ਪੀ ਸੀ ਐੱਮ ਬੀ ਰੱਖਣੀ ਚਾਹੀਦੀ ਹੈ। ਲੇਕਿਨ ਮੇਰੀ ਇੱਕ ਗੱਲ ਸਮਝੋ, ਪਲੱਸ ਟੂ ਤੋਂ ਬਾਅਦ ਜਾ ਕੇ ਵੀ ਤਾਂ ਤੁਹਾਨੂੰ ਕੁਛ ਇੱਕ ਚੂਜ਼ ਹੀ ਕਰਨਾ ਪਏਗਾ। ਹੁਣ ਇਹ ਥੋੜ੍ਹੀ ਆ, ਪਲੱਸ ਟੂ ਤੋਂ ਬਾਅਦ ਜਾ ਕੇ ਤੁਸੀਂ ਇੱਧਰ ਇੰਜੀਨੀਅਰਿੰਗ ਵੀ ਕਰੀ ਚੱਲੋਗੇ ਅਤੇ ਉੱਧਰ ਐੱਮ ਬੀ ਬੀ ਐੱਸ ਵੀ ਕਰੀ ਚੱਲੋਗੇ। ਸੋ ਬੈਟਰ ਹੈ ਕਿ ਅਗਰ ਤੁਹਾਨੂੰ ਹਜੇ ਵੀ ਕਨਫਿਊਜ਼ਨ ਹੈ ਕਿ ਤੁਸੀਂ ਨੋਨ ਮੈਡੀਕਲ ਜਾਂ ਮੈਡੀਕਲ 'ਚੋਂ ਕੀ ਚੂਜ਼ ਕਰਨਾ ਹੈ, ਤਾਂ ਇੱਕ ਵਾਰੀ ਪਹਿਲਾਂ ਉਹ ਵਾਲੀ ਅੱਗੇ ਜੋ ਮੈਂ ਤੁਹਾਨੂੰ ਸਮਝਾਉਣਾ ਹੈ ਕਿ ਜੋਬ ਅਪੋਰਚੁਨਿਟੀਜ਼ ਨੇ, ਪਹਿਲਾਂ ਤੁਸੀਂ ਉਹ ਗੱਲਬਾਤ ਸਾਰੀ ਸੁਣ ਲਓ, ਸਮਝ ਲਓ, ਉਸ ਤੋਂ ਬਾਅਦ ਤੁਸੀਂ ਡਿਸਾਈਡ ਕਰਿਓ ਕਿ ਤੁਸੀਂ ਕਿਹਦੇ ਨਾਲ ਜਾਣਾ ਚਾਹੁੰਦੇ ਹੋ। ਠੀਕ ਹੈ ਰਾਜੇ। ਸੋ ਆਈ ਹੋਪ ਤੁਹਾਨੂੰ ਆਹ ਵਾਲੇ ਸਬਜੈਕਟ ਕਲੀਅਰ ਹੋ ਗਏ ਹੋਣਗੇ। ਅੱਛਾ, ਇਹ ਤਾਂ ਉਹ ਨੇ ਜਿਹੜੇ ਤੁਹਾਡੇ ਮੇਨ ਸਬਜੈਕਟਸ ਨੇ, ਮੇਨ ਸਬਜੈਕਟ ਨੇ। ਇਸ ਤੋਂ ਇਲਾਵਾ ਤੁਹਾਨੂੰ ਕੀ ਪੜ੍ਹਨਾ ਪੈਂਦਾ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤਾਂ ਮੇਨ ਸਬਜੈਕਟਸ ਹੋ ਗਏ, ਲੇਕਿਨ ਇਹ ਨਹੀਂ ਹੈ ਕਿ ਸਿਰਫ ਤਿੰਨ ਸਬਜੈਕਟਸ ਹੀ ਹੁੰਦੇ ਨੇ। ਇੱਕ ਰਾਜੇ, ਆਪਾਂ ਨੂੰ ਸਾਰਿਆਂ ਨੂੰ ਜਰਨਲ ਪੰਜਾਬੀ ਹੁੰਦੀ ਹੈ, ਕਿਉਂਕਿ ਆਪਾਂ ਪੰਜਾਬ ਦੇ ਬੱਚੇ ਹਾਂ। ਸੋ ਇੱਥੇ ਮੈਂ ਲਿਖ ਦਿੰਦੀ ਹਾਂ, ਠੀਕ ਹੈ, ਇੱਕ ਆਪਣੇ ਕੋਲ ਕੀ ਹੁੰਦੀ ਹੈ ਰਾਜੇ, ਜਨਰਲ ਪੰਜਾਬੀ ਹੁੰਦੀ ਹੈ। ਲੈਟ ਮੀ ਚੇਂਜ ਦ ਮਾਰਕਰ। ਜਨਰਲ ਪੰਜਾਬੀ ਹੁੰਦੀ ਹੈ, ਮੈਂ ਪੀ ਬੀ ਆਈ ਲਿਖ ਦਿੰਦੀ ਹਾਂ। ਇੱਕ ਰਾਜੇ, ਆਪਣੇ ਕੋਲ ਕੀ ਹੁੰਦੀ ਹੈ, ਜਨਰਲ ਇੰਗਲਿਸ਼ ਹੁੰਦੀ ਹੈ, ਠੀਕ ਹੈ, ਇੰਗਲਿਸ਼ ਹੁੰਦੀ ਹੈ। ਔਰ ਇੱਕ ਆਪਣੇ ਕੋਲ ਜਿਹੜਾ ਹੈਗਾ ਇਨਵਾਇਰਮੈਂਟ ਐਜੂਕੇਸ਼ਨ, ਮੈਂ ਇੱਥੇ ਸਿਰਫ ਸ਼ਾਰਟ ਫਾਰਮਸ ਲਿਖ ਦਿੰਦੀ ਹਾਂ, ਈ ਇਨਵਾਇਰਮੈਂਟ ਐਜੂਕੇਸ਼ਨ। ਔਰ ਚੌਥਾ ਆਪਣੇ ਕੋਲ ਰਾਜੇ ਹੁੰਦਾ ਕੰਪਿਊਟਰ ਸਾਇੰਸ, ਕੰਪਿਊਟਰ ਸਾਇੰਸ, ਠੀਕ ਹੈ ਜੀ, ਕੰਪਿਊਟਰ ਸਾਇੰਸ। ਔਰ ਪੰਜਵਾਂ ਜਿਹੜਾ ਹੁਣ ਤੁਹਾਨੂੰ ਵੈਲਕਮ ਲਾਈਫ ਲੱਗੀ ਆ, ਉਹ ਵੀ ਆਪਾਂ ਪੜ੍ਹਦੇ ਹਾਂਗੇ, ਠੀਕ ਹੈ। ਵੈਲਕਮ ਲਾਈਫ, ਇਹ ਸਾਨੂੰ ਨਹੀਂ ਸੀ ਹੁੰਦੀ ਬੇਸਿਕਲੀ ਵੈਲਕਮ ਲਾਈਫ, ਕਿਉਂਕਿ ਇਹ ਹੁਣੇ ਜੇ ਪਿਛਲੇ ਸਾਲ ਤੋਂ, ਆਈ ਥਿੰਕ ਪਿਛਲੇ ਸਾਲ ਤੁਹਾਡੇ ਸਿਲੇਬਸ ਦੇ ਵਿੱਚ ਫੁਲਫਿਲ ਹੋਈਆਂ ਨੇ। ਇਹੀ ਇਨਫੋਰਮੇਸ਼ਨ ਅਪਡੇਟ ਕਰਨ ਦੇ ਲਈ ਮੈਨੂੰ ਥੋੜ੍ਹਾ ਟਾਈਮ ਲੱਗ ਗਿਆ, ਬਿਕੋਜ਼ ਮੈਂ ਕੋਈ ਰੀਸੈਂਟ ਆਪਣੇ ਮਤਲਬ ਇੱਦਾਂ ਦਾ ਬੱਚਾ ਲੱਭ ਰਹੀ ਸੀ ਜਿਹਨੇ ਰੀਸੈਂਟਲੀ ਨੋਨ ਮੈਡੀਕਲ ਜਾਂ ਮੈਡੀਕਲ ਸਟ੍ਰੀਮ ਦੇ ਵਿੱਚ ਜਿਹੜੇ ਪਾਸ ਆਊਟ ਹੋਏ ਹੋਣ। ਸੋ ਮੈਨੂੰ ਉੱਥੋਂ ਇਨਫੋਰਮੇਸ਼ਨ ਪਤਾ ਚੱਲੀ ਕਿ ਉਹਨਾਂ ਨੂੰ ਵੈਲਕਮ ਲਾਈਫ ਹੈਗੀ ਹੈ, ਠੀਕ ਹੈ ਜੀ। ਸੋ ਰਾਜੇ, ਬੇਸਿਕਲੀ ਇਹ ਤੁਹਾਡੀਆਂ ਸਾਰੀਆਂ ਗੱਲਬਾਤ ਹੈ ਕਿ ਤੁਹਾਡੇ ਇਹ ਤਾਂ ਤੁਹਾਨੂੰ ਸਬਜੈਕਟ ਸਾਰਿਆਂ ਨੂੰ ਹੀ ਪੜ੍ਹਨੇ ਪੈਣਗੇ। ਇਹ ਤਾਂ ਸਬਜੈਕਟ ਉਹ ਨੇ ਜੋ ਕਮਰਸ ਵਾਲੇ ਬੱਚੇ ਵੀ ਪੜ੍ਹਨਗੇ, ਮੈਡੀਕਲ ਵਾਲੇ ਵੀ ਪੜ੍ਹਨਗੇ, ਨੋਨ ਮੈਡੀਕਲ ਵਾਲੇ ਵੀ ਪੜ੍ਹਨਗੇ। ਕਿਹੜੇ ਕਿਹੜੇ? ਜਨਰਲ ਪੰਜਾਬੀ, ਜਨਰਲ ਇੰਗਲਿਸ਼, ਇਨਵਾਇਰਮੈਂਟ ਐਜੂਕੇਸ਼ਨ, ਕੰਪਿਊਟਰ ਸਾਇੰਸ ਅਤੇ ਵੈਲਕਮ ਲਾਈਫ, ਠੀਕ ਹੈ। ਲੇਕਿਨ ਆਹ ਵਾਲੇ ਤੁਹਾਡੇ ਕੀ ਨੇਗੇ? ਮੇਨ ਸਬਜੈਕਟਸ ਨੇ। ਇੰਨੀ ਗੱਲ ਕਲੀਅਰ ਹੈ ਰਾਜੀ? ਵੈਰੀ ਗੁੱਡ। ਹੁਣ ਆਪਾਂ ਅੱਗੇ ਚੱਲਦੇ ਹਾਂ ਕਰੀਅਰ ਅਪੋਰਚੁਨਿਟੀਜ਼ ਬਾਰੇ। ਆਈ ਹੋਪ ਤੁਹਾਨੂੰ ਇੱਥੇ ਤੱਕ ਸਮਝ ਲੱਗ ਗਿਆ ਹੋਏਗਾ। ਇਹਦਾ ਜਿਹੜਾ ਸਿਲੇਬਸ ਹੈ ਉਹ ਮੈਂ ਇਹਨੂੰ ਨੈਕਸਟ ਵੀਡੀਓ ਜਿਹੜਾ ਹੈਗਾ ਤੁਹਾਨੂੰ ਸਿਲੇਬਸ ਅਪਲੋਡ ਕਰਵਾ ਦੂੰਗੀ, ਠੀਕ ਹੈ, ਤਾਂ ਕਿ ਤੁਸੀਂ ਇੱਕ ਵਾਰ ਦੇਖ ਸਕੋ। ਔਰ ਅਗਰ ਪੋਸੀਬਲ ਹੋ ਸਕਿਆ ਤਾਂ ਤੁਹਾਨੂੰ
ਤਾਂ ਨਾਨ ਮੈਡੀਕਲ ਯਾਨੀ ਕਿ ਤੁਹਾਡੇ ਕੋਲ PCM ਯਾਨੀ ਫਿਜ਼ਿਕਸ ਕੈਮਿਸਟਰੀ ਔਰ ਮੈਥਮੈਟਿਕਸ ਦੇ ਨਾਲ ਤੁਸੀਂ ਕੀ ਕਰ ਸਕਦੇ ਹੋ। ਉਸ ਤੋਂ ਪਹਿਲਾਂ ਇੱਕ ਪੁਆਇੰਟ ਤੁਹਾਨੂੰ ਦੱਸਣਾ ਰਹਿ ਗਿਆ, ਰਾਜੇ ਫਿਜ਼ਿਕਸ ਦੇ ਵਿੱਚ ਵੀ ਮੈਥਸ ਹੁੰਦਾ ਹੈ। ਦੈਟ ਮੀਨਸ ਅਗਰ ਤੁਸੀਂ ਬਾਇਓ ਰੱਖ ਰਹੇ ਹੋ ਯਾਨੀ ਮੈਡੀਕਲ 'ਚ ਜਾ ਰਹੇ ਹੋ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਮੈਥਮੈਟਿਕਸ ਤੋਂ ਬਿਲਕੁਲ ਪਿੱਛਾ ਛੁਡਾ ਲਓਗੇ, ਨਹੀਂ ਜਮਾਂ ਨਹੀਂ ਛੁਡਾ ਸਕਦੇ, ਕਿਉਂਕਿ ਫਿਜ਼ਿਕਸ ਦੇ ਵਿੱਚ ਵੀ ਬਹੁਤ ਸਾਰੀਆਂ ਥਿਊਰਮਸ ਹੁੰਦੀਆਂ ਨੇ, ਬਹੁਤ ਸਾਰੀਆਂ ਡੈਰੀਵੇਸ਼ਨਸ ਹੁੰਦੀਆਂ ਨੇ, ਮਤਲਬ ਜਿਹੜੇ ਆਪਾਂ ਹੁਣ ਤੁਸੀਂ ਅੱਗੇ ਜਾ ਕੇ ਜਦੋਂ ਦੇਖੋਗੇ ਡਿਫਰੈਂਸੀਏਸ਼ਨ ਇੰਟੀਗ੍ਰੇਸ਼ਨ, ਉਹ ਸਾਰੀਆਂ ਚੀਜ਼ਾਂ ਫਿਜ਼ਿਕਸ ਦੇ ਵਿੱਚ ਵੀ ਲੱਗਦੀਆਂ ਨੇ। ਦੈਟ ਮੀਨਸ ਤੁਹਾਨੂੰ 40% ਦੇ ਨੀਅਰ ਅਬਾਊਟ ਮੈਥਮੈਟਿਕਸ ਤਾਂ ਆਉਣਾ ਹੀ ਚਾਹੀਦਾ, ਠੀਕ ਹੈ। ਚਲੋ ਇਹ ਤਾਂ ਤੁਸੀਂ ਹੌਲੀ ਹੌਲੀ ਉੱਥੇ ਅਡੈਪਟ ਹੋ ਜਾਓਗੇ, ਡਰਨਾ ਨਹੀਂ ਹੈ ਕਿਸੇ ਨੇ ਜਿਹਨੂੰ ਮੈਥਮੈਟਿਕਸ ਤੋਂ ਡਰ ਲੱਗਦਾ, ਡਰਨ ਦੀ ਰਜੇ ਕੋਈ ਗੱਲਬਾਤ ਨਹੀਂ ਹੈ, ਬਸ ਥੋੜ੍ਹਾ ਜਿਹਾ ਮਿਹਨਤ ਕਰਿਓ ਔਰ ਥੋੜ੍ਹਾ ਜਿਹਾ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਚਲੋ ਅਪੋਰਚੁਨਿਟੀਜ਼ ਬਾਰੇ ਗੱਲ ਕਰਦੇ ਹਾਂ। ਦੇਖੋ ਰਜੇ, ਜਿਹੜੇ ਬੱਚੇ ਸਭ ਤੋਂ ਪਹਿਲਾਂ ਤਾਂ ਇੰਜੀਨੀਅਰ ਬਣਨਾ ਚਾਹੁੰਦੇ ਨੇ, ਮੈਂ ਇੱਥੇ ਇਹੀ ਲਿਖ ਦਿੰਦੀ ਹਾਂ, ਚਲੋ ਤੁਹਾਡਾ ਪੂਰਾ ਨੇਮ ਹੀ ਲਿਖ ਦਿੰਦੇ ਆਪਾਂ, ਇੰਜੀਨੀਅਰਿੰਗ, ਠੀਕ ਹੈ। ਜਿਹੜੇ ਬੱਚੇ ਰਾਜੇ ਇੰਜੀਨੀਅਰਿੰਗ ਬਣਨਾ ਮਤਲਬ ਇੰਜੀਨੀਅਰਿੰਗ ਦੀ ਫੀਲਡ 'ਚ ਜਾਣਾ ਚਾਹੁੰਦੇ ਆ ਜਾਂ ਇੰਜੀਨੀਅਰ ਬਣਨਾ ਚਾਹੁੰਦੇ ਆ, ਉਹ ਨਾਨ ਮੈਡੀਕਲ ਨਾਲ ਪ੍ਰੈਫਰ ਕਰਨਗੇ। ਅੱਗੇ ਜਿਹੜੇ ਤੁਹਾਡੇ ਕੰਪੀਟੀਟਿਵ ਐਗਜ਼ਾਮ ਹੁੰਦੇ ਆ ਉਹ ਵੀ ਮੈਂ ਬਾਅਦ 'ਚੋਂ ਦੱਸ ਦਿੰਦੀ ਹਾਂ, ਸੋਰੀ। ਹੁਣ ਦੇਖੋ ਇਹਦੇ ਵਿੱਚ ਤੁਹਾਡੇ ਕੋਲ ਕੀ ਹੋਏਗਾ ਰਾਜੇ, ਬੇਸਿਕਲੀ ਇਹਦੇ 'ਚ ਤੁਹਾਡੇ ਕੋਲ ਤੁਸੀਂ ਕਿੰਨੀ ਬਹੁਤ ਸਾਰੀਆਂ ਟਾਈਪਸ ਹੁੰਦੀਆਂ, ਤੁਸੀਂ ਸਿਵਲ ਇੰਜੀਨੀਅਰ ਬਣ ਸਕਦੇ ਹੋ, ਤੁਸੀਂ ਇਲੈਕਟ੍ਰੀਕਲ ਇੰਜੀਨੀਅਰ ਬਣ ਸਕਦੇ ਹੋ, ਤੁਸੀਂ ਮਕੈਨੀਕਲ ਇੰਜੀਨੀਅਰ ਬਣ ਸਕਦੇ ਹੋ, ਠੀਕ ਹੈ ਜੀ, ਤੁਸੀਂ ਬਹੁਤ ਯਾਨੀ ਕੈਮੀਕਲ ਇੰਜੀਨੀਅਰ ਬਣ ਸਕਦੇ ਹੋ। ਇਹਦਾ ਮੈਂ ਛੋਟੀਆਂ ਜਿਹੀਆਂ ਲਿਖੀਆਂ ਨੇ ਟਾਈਪਸ, ਕਿਉਂਕਿ ਮੇਨ ਵੀਡੀਓ ਆਪਾਂ ਪਲੱਸ ਟੂ ਜਦੋਂ ਤੁਸੀਂ ਕਰਕੇ ਆਓਗੇ ਉਦੋਂ ਤੁਹਾਡੇ ਲਈ ਮੈਂ ਸਾਰਾ ਕੁਝ ਤਿਆਰ ਰੱਖੂੰਗੀ, ਲੇਕਿਨ ਹੁਣ ਮੋਟਾ ਮੋਟਾ ਦੇਖ ਲਓ ਕਿ ਕੀ ਹੈ। ਸੋ ਬੇਸਿਕਲੀ ਤੁਸੀਂ ਨਾਨ ਮੈਡੀਕਲ ਦੇ ਨਾਲ ਇੰਜੀਨੀਅਰਿੰਗ ਦੀ ਫੀਲਡ ਦੇ ਵਿੱਚ ਜਾ ਸਕਦੇ ਹੋ। ਸਿਵਲ ਕਿਹੜੇ ਹੁੰਦੇ ਨੇ, ਜਿਵੇਂ ਜਦੋਂ ਪੁਲ ਵਗੈਰਾ ਬਣਦੇ ਨੇ ਤਾਂ ਉੱਥੇ ਜਿਹੜੇ ਇੰਜੀਨੀਅਰ ਹੁੰਦੇ ਨੇ ਉਹ ਸਿਵਲ ਇੰਜੀਨੀਅਰਿੰਗ ਕੀਤੀ ਹੁੰਦੀ ਆ ਉਹਨਾਂ ਦੀ, ਠੀਕ ਹੈ। ਸੋ ਰਾਜੇ ਤੁਸੀਂ ਇਹਦੇ ਵਿੱਚ ਤੁਹਾਡੇ ਲਈ ਆਹ ਵਾਲਾ ਰਸਤਾ ਖੁੱਲ੍ਹ ਜਾਏਗਾ, ਜਾਂ ਤੁਸੀਂ ਹੋਰ ਕੀ ਕਰ ਸਕਦੇ ਹੋ, ਤੁਸੀਂ ਕੰਪਿਊਟਰ ਐਪਲੀਕੇਸ਼ਨ ਉੱਧਰਲੇ ਜਿਹੜਾ ਕਰੀਅਰ ਹੈ ਉੱਧਰ ਆਪਣਾ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਕਰੀਅਰ ਬਣਾ ਸਕਦੇ ਹੋ, ਤੁਸੀਂ ਸੌਫਟਵੇਅਰ ਇੰਜੀਨੀਅਰ ਬਣ ਸਕਦੇ ਹੋ, ਸੌਫਟਵੇਅਰ ਇੰਜੀਨੀਅਰ ਬਣ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਰਾਜੇ ਤੁਸੀਂ ਏਵੀਏਸ਼ਨ ਦੇ ਵਿੱਚ ਜਾ ਸਕਦੇ ਹੋ, ਯਾਨੀ ਅਗਰ ਤੁਸੀਂ ਪਾਇਲਟ ਬਣਨਾ ਤਾਂ ਵੀ ਨਾਨ ਮੈਡੀਕਲ ਨਾਲ ਤੁਸੀਂ ਜਾ ਸਕਦੇ ਹੋ। ਉਸ ਤੋਂ ਬਾਅਦ ਮੋਸਟ ਇੰਪੋਰਟੈਂਟ NDA, ਦੈਟ ਇਜ਼ ਨੈਸ਼ਨਲ ਡਿਫੈਂਸ ਅਕੈਡਮੀ ਐਗਜ਼ਾਮ। ਮੈਂ ਪੂਰਾ ਪ੍ਰੋਪਰ ਨਹੀਂ ਲਿਖ ਰਹੀ, ਆਈ ਹੋਪ ਤੁਸੀਂ ਸਮਝ ਰਹੇ ਹੋ, NDA ਤਾਂ ਮੋਸਟਲੀ ਸਾਰੇ ਬੱਚਿਆਂ ਨੂੰ ਪਤਾ ਹੀ ਹੈ, ਦੈਟ ਇਜ਼ ਨੈਸ਼ਨਲ ਡਿਫੈਂਸ ਅਕੈਡਮੀ ਐਗਜ਼ਾਮ। ਹੁਣ ਤੁਸੀਂ ਕਹੋਗੇ ਮੈਮ ਕਿ ਅਸੀਂ ਬਾਕੀ ਸਾਰੀਆਂ ਸਟ੍ਰੀਮਸ ਰੱਖ ਕੇ ਨਹੀਂ ਮਤਲਬ ਇੰਡੀਅਨ ਫੋਰਸ ਦੇ ਵਿੱਚ ਜਾ ਸਕਦੇ, ਜਾ ਤਾਂ ਸਕਦੇ ਹੋ ਰਾਜੇ, ਲੇਕਿਨ ਤਾਂ ਅਗਰ ਤੁਸੀਂ ਸਪੈਸੀਫਿਕਲੀ ਏਅਰਫੋਰਸ ਜਾਂ ਨੇਵੀ 'ਚ ਜਾਣਾ ਚਾਹੁੰਦੇ ਹੋ, ਨੇਵੀ ਆਰਮੀ 'ਚ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਜਿਹੜੀ ਹੈਗੀ NDA ਦਾ ਐਗਜ਼ਾਮ ਕਰੈਕ ਕਰਨਾ ਪਏਗਾ। ਔਰ NDA ਦਾ ਐਗਜ਼ਾਮ ਪਤਾ ਕੌਣ ਲੈਂਦਾ? UPSC ਪਤਾ ਨਾ, ਸਭ ਤੋਂ ਟਫੈਸਟ ਐਗਜ਼ਾਮ UPSC ਦੇ ਹੁੰਦੇ ਨੇ। ਸੋ ਇਹਦੇ ਲਈ NDA ਲਈ ਤੁਹਾਨੂੰ ਬਹੁਤ ਮਿਹਨਤ ਕਰਨੀ ਪਏਗੀ, ਔਰ NDA ਦੇ ਨਾਲ ਬੇਸਿਕਲੀ ਤੁਸੀਂ ਏਅਰਫੋਰਸ ਔਰ ਨੇਵੀ ਦੇ ਵਿੱਚ ਜਾ ਸਕਦੇ ਹੋ। ਜਾਂ ਹੁਣ ਮੈਂ ਬਾਕੀ ਬੋਲ ਕੇ ਹੀ ਦੱਸ ਦਿੰਦੀ ਹਾਂ, ਨਾਨ ਮੈਡੀਕਲ ਦੇ ਵਿੱਚ ਤੁਸੀਂ ਡਾਟਾ ਸਾਇੰਟਿਸਟ ਉੱਧਰਲੀ ਫੀਲਡ ਵੀ ਚੂਜ਼ ਕਰ ਸਕਦੇ ਹੋ, ਜਾਂ ਇਨਫੋਰਮੇਸ਼ਨ ਟੈਕਨੋਲੋਜੀ 'ਚ ਆ ਸਕਦੇ ਹੋ। ਅਗਰ ਤੁਸੀਂ ਰੇਲਵੇ 'ਚ ਜਾਣਾ ਚਾਹੁੰਦੇ ਹੋ, ਕਿਉਂਕਿ ਰੇਲ ਵਿੱਚ ਵੀ ਬਹੁਤ ਹਾਇਰ ਲੈਵਲ ਦੀਆਂ ਪੋਸਟਾਂ ਹੁੰਦੀਆਂ ਨੇ ਜੋ ਨਾਨ ਮੈਡੀਕਲ ਵਾਲੇ ਬੱਚਿਆਂ ਦੇ ਲਈ ਹੁੰਦੀਆਂ ਨੇ, ਸੋ ਤੁਸੀਂ ਰੇਲਵੇ ਦੇ ਵਿੱਚ ਵੀ ਜਾ ਸਕਦੇ ਹੋ, ਰੇਲਵੇ 'ਚ ਵੀ ਤੁਹਾਡੀ ਹੈ ਨਾ ਕਰੀਅਰ ਅਪੋਰਚੁਨਿਟੀਜ਼ ਹੈਗੀਆਂ ਨੇਗੀਆਂ। ਸੋ ਆਰਕੀਟੈਕਚਰ ਬਣ ਸਕਦੇ ਹੋ, ਆਰਕੀਟੈਕਚਰ ਕੀ ਹੈ ਮਤਲਬ ਜਿਵੇਂ ਕਿ ਆਪਾਂ ਬਿਲਡਿੰਗਸ ਵਗੈਰਾ ਜੋ ਨਕਸ਼ੇ ਵਗੈਰਾ ਬਣਾਉਂਦੇ ਨੇ, ਜੋ ਸਾਰੀਆਂ ਚੀਜ਼ਾਂ ਡਿਜ਼ਾਈਨ ਕਰਦੇ ਨੇ, ਠੀਕ ਹੈ, ਤੁਸੀਂ ਆਰਕੀਟੈਕਚਰ ਵੀ ਬਣ ਸਕਦੇ ਹੋ, ਆਰਕੀਟੈਕਚਰ। ਸੋ ਰਾਜੇ ਇਹ ਤਾਂ ਮੋਟੀਆਂ ਮੋਟੀਆਂ ਮੈਂ ਤੁਹਾਨੂੰ ਨਾਨ ਮੈਡੀਕਲ ਦੀਆਂ ਸਾਰੀਆਂ ਸਟ੍ਰੀਮਸ ਦੱਸਦੀਆਂ, ਤੁਸੀਂ ਇੰਜੀਨੀਅਰ, ਕੰਪਿਊਟਰ ਐਪਲੀਕੇਸ਼ਨ, ਸੋਫਟਵੇਅਰ ਇੰਜੀਨੀਅਰਿੰਗ, NDA, ਪਾਇਲਟ, ਰੇਲਵੇ, ਆਰਕੀਟੈਕਚਰ, ਇਹ ਤਾਂ ਨੋਰਮਲ ਨੇ। ਉਸ ਤੋਂ ਬਾਅਦ ਜਿਹੜੀਆਂ ਸਾਰਿਆਂ ਲਈ ਉਹ ਮੈਂ ਐਂਡ 'ਤੇ ਦੱਸ ਦੂੰਗੀ, ਬਿਕੋਜ਼ ਉਹ ਬਹੁਤ ਕਾਮਨ ਨਹੀਂ ਗਿਆ ਹੈ ਨਾ, ਬਟ ਹੈਗੇ ਉੱਧਰ ਵੀ ਕਰੀਅਰ ਅਪੋਰਚੁਨਿਟੀਜ਼ ਨੇ। ਦੇਖੋ ਰਾਜੇ ਹਰੇਕ ਚੀਜ਼ ਨਾ ਤੁਹਾਡੇ 'ਤੇ ਡਿਪੈਂਡ ਕਰਦੀ ਹੈ ਕਿ ਤੁਹਾਡਾ ਇੰਟਰਸਟ ਕਿੱਧਰ ਹੈ, ਕਿੱਧਰ ਨੂੰ ਨਹੀਂ ਹੈ। ਸੋ ਹੁਣ ਬੱਚੇ ਜਿਨ੍ਹਾਂ ਦੇ ਮਨ 'ਚ ਇਹ ਹੈ ਕਿ ਉਹ ਮਤਲਬ PCMB ਰੱਖਣਗੇ ਯਾਨੀ ਸੁਪਰ ਮੈਡੀਕਲ ਕਰਨਾ ਚਾਹੁੰਦੇ ਨੇ, ਉਹ ਇੱਕ ਵਾਰ ਜ਼ਰੂਰ ਆਰਾਮ ਨਾਲ ਬਹਿ ਕੇ ਸੋਚ ਲਿਓ ਕਿ ਬਹੁਤ ਜ਼ਿਆਦਾ ਬਰਡਨ ਲੈ ਲਉਂਗੇ ਕਿ ਨਹੀਂ, ਠੀਕ ਹੈ। ਹੁਣ ਰਾਜੇ ਮੈਡੀਕਲ ਦੀ ਗੱਲ ਕਰ ਲੈਂਦੇ ਹਾਂ। ਸੋ ਜਿਹੜੇ ਇਹਦੇ 'ਚ ਸਭ ਤੋਂ ਪਹਿਲੀ ਅਪੋਰਚੁਨਿਟੀ ਹੁੰਦੀ ਹੈ ਨਰਸਿੰਗ, ਠੀਕ ਹੈ। ਨਰਸਿੰਗ ਦੇ ਵਿੱਚ ਵੀ ਤੁਸੀਂ ਰਾਜੇ ਸਟਾਫ ਨਰਸ ਜਾਂ ਰਜਿਸਟਰਾਰ ਨਰਸ ਜਿਹੜੀਆਂ ਵੀ ਅੱਗੇ ਟਾਈਪਸ ਹੁੰਦੀਆਂ ਨੇ ਉੱਧਰ ਤੁਸੀਂ ਜਾ ਸਕਦੇ ਹੋ। ਫਿਰ ਡਾਕਟਰ ਜਿਹਦੇ ਲਈ ਤੁਸੀਂ ਅੱਗੇ MBBS ਵਗੈਰਾ ਕਰਦੇ ਹੋ, ਤੁਸੀਂ ਹੈ ਨਾ ਡਾਕਟਰ ਬਣ ਸਕਦੇ ਹੋ। ਉਹਦੇ ਨਾਲ ਓਬਵੀਅਸਲੀ ਮੈਡੀਕਲ ਵਾਲੀ ਗੱਲ ਹੈ ਤਾਂ ਸਰ ਸਾਰੀਆਂ ਜਿਹੜੀਆਂ ਸਟ੍ਰੀਮਸ ਹੋਣਗੀਆਂ ਮੇਨ ਉਹ ਤੁਹਾਡੀ ਡਾਕਟਰੀ ਲਾਈਨ ਨਾਲ ਹੀ ਹੋਣਗੀਆਂ, ਠੀਕ ਹੈ। ਫਿਰ ਤੁਸੀਂ ਫਾਰਮੇਸੀ ਕਰ ਸਕਦੇ ਹੋ, ਫਾਰਮਿਸਟ ਬਣ ਸਕਦੇ ਹੋ, ਠੀਕ ਹੈ। ਫਾਰਮੇਸੀ ਲਿਖਤਾ ਮੈਨੇ, ਥੋੜ੍ਹੀ ਹੈਂਡ ਰਾਈਟਿੰਗ ਸਮਝਣ ਦੀ ਕੋਸ਼ਿਸ਼ ਕਰਿਓ ਕਿਉਂਕਿ ਤੁਹਾਡਾ ਲਿਖਣ 'ਚ ਹੈ ਨਾ ਉਹ ਹੋ ਰਿਹਾ। ਉਸ ਤੋਂ ਬਾਅਦ ਰਾਜੇ ਤੁਸੀਂ ਮਤਲਬ ਇਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਸਟ੍ਰੀਮਸ ਨੇ ਉਹ ਤੁਹਾਡੇ ਕੋਲ ਹੈਗੀਆਂ ਨੇ। ਜਾਂ ਫਿਰ ਮੈਡੀਕਲ ਦੇ ਨਾਲ ਤੁਸੀਂ ਕੀ ਬਣ ਸਕਦੇ ਹੋ, ਚਾਈਲਡ ਸਾਈਕੋਲੋਜਿਸਟ ਬਣ ਸਕਦੇ ਹੋ, ਕਲੀਨਿਕਲ ਸਾਈਕੋਲੋਜਿਸਟ ਬਣ ਸਕਦੇ ਹੋ, ਠੀਕ ਹੈ ਜੀ। ਸਾਈਕੋਲੋਜਿਸਟ ਮਤਲਬ ਮਨੋਵਿਗਿਆਨੀ ਹੈ ਨਾ, ਜਿਵੇਂ ਤੁਸੀਂ ਦੇਖਿਆ ਹੋਏਗਾ ਕਿ ਮਤਲਬ ਕਈ ਵਾਰ ਬੱਚਿਆਂ ਨੂੰ ਲੈ ਕੇ ਜਾਇਆ ਜਾਂਦਾ ਉਹਨਾਂ ਦੇ ਚੈੱਕਅਪ ਵਗੈਰਾ ਦੇ ਲਈ, ਜਾਂ ਮਨ ਸਾਈਕੋਲੋਜੀ ਅਗਰ ਤੁਹਾਨੂੰ ਪਤਾ ਹੋਏਗਾ ਮਨ ਦਾ ਵਿਗਿਆਨ। ਸੋ ਇਹ ਵਾਲੀਆਂ
ਹੁਣ ਉਹ ਤੁਹਾਡੇ 'ਚ ਅੱਧੇ ਬੱਚੇ ਕੀ ਕਰਦੇ ਜਿਹਨਾਂ ਨੂੰ ਸਮਝ ਨਹੀਂ ਲੱਗਦਾ ਉਹ ਕੀ ਕਰ ਲੈਂਦੇ ਨੇ ਪੀ ਸੀ ਐੱਮ ਬੀ ਚੂਜ਼ ਕਰ ਲੈਂਦੇ ਦੈਟ ਮੀਨਸ ਸੁਪਰ ਮੈਡੀਕਲ ਚੂਜ਼ ਕਰ ਲੈਂਦੇ ਆ ਉਹਨਾਂ ਲਈ ਆਹ ਸਾਰੀਆਂ ਓਪਰਚੁਨਿਟੀਜ਼ ਵੀ ਖੁੱਲ੍ਹ ਜਾਣਗੀਆਂ ਲੇਕਿਨ ਆ ਸਾਰੀਆਂ ਓਪਰਚੁਨਿਟੀਜ਼ ਵੀ ਖੁੱਲ੍ਹ ਜਾਣਗੀਆਂ ਲੇਕਿਨ ਤੁਹਾਡੇ 'ਤੇ ਜਿਹੜਾ ਪ੍ਰੈਸ਼ਰ ਆਏਗਾ ਤੁਹਾਡੇ 'ਤੇ ਜੋ ਬਰਡਨ ਆਏਗਾ ਔਰ ਜੋ ਮਤਲਬ ਤੁਹਾਡੀ ਮੈਂਟਲ ਹੈਲਥ ਦੀਆਂ ਧੱਜੀਆਂ ਉੱਡਣਗੀਆਂ ਕਿਉਂਕਿ ਰਜੇ ਮੋਸਟਲੀ ਬਹੁਤ ਯੂਨੀਕ ਬੱਚੇ ਹੁੰਦੇ ਨੇ ਜਿਹੜੇ ਇਹ ਵਾਲਾ ਜਿਹੜਾ ਪ੍ਰੈਸ਼ਰ ਹੈ ਉਹ ਹੈਂਡਲ ਕਰ ਪਾਉਂਦੇ ਮੈਂ ਤੁਹਾਨੂੰ ਡੀਮੋਟੀਵੇਟ ਨਹੀਂ ਕਰ ਰਹੀ ਮੈਂ ਤੁਹਾਨੂੰ ਇੱਕ ਸਹੀ ਸਲਾਹ ਦੇ ਰਹੀ ਹਾਂ ਕਿ ਆਪਣਾ ਹੁਣੇ ਮਨ ਬਣਾ ਲਓ ਕਿ ਕਿਹੜੀ ਸਟ੍ਰੀਮ ਦੇ ਵਿੱਚ ਜਾਣਾ ਔਰ ਕਿਉਂ ਜਾਣਾ ਹੈ ਠੀਕ ਹੈ ਅਗਰ ਤੁਹਾਨੂੰ ਪਤਾ ਹੈ ਕਿ ਤੁਸੀਂ ਭਾਈ ਇੰਜੀਨੀਅਰ ਬਣਨਾ ਹੈ ਤਾਂ ਮੈਡੀਕਲ ਰੱਖਣ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਅਗਰ ਤੁਹਾਨੂੰ ਪਤਾ ਹੈ ਤੁਸੀਂ ਡਾਕਟਰ ਬਣਨਾ ਜਾਂ ਤੁਸੀਂ ਨਰਸ ਬਣਨਾ ਤਾਂ ਫਿਰ ਨੋਨ ਮੈਡੀਕਲ ਰੱਖਣ ਦਾ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਸੋ ਤੁਸੀਂ ਉਸ ਸਟ੍ਰੀਮ ਨਾਲ ਜਾਓ ਠੀਕ ਹੈ ਹੁਣ ਰਜੇ ਮੈਂ ਥੋੜ੍ਹੀਆਂ ਜਿਹੀਆਂ ਬੇਸਿਕ ਸਟ੍ਰੀਮਸ ਦੀ ਗੱਲ ਕਰ ਲੈਂਦੀ ਹਾਂ ਜਸਟ ਗਿਵ ਮੀ ਅ ਸੈਕਿੰਡ ਆਈ ਹੋਪ ਰਜੇ ਤੁਹਾਨੂੰ ਜਿਹੜੇ ਵੀ ਤੁਹਾਡੇ ਡਾਊਟਸ ਵਗੈਰਾ ਨੇ ਉਹ ਕਲੀਅਰ ਹੋ ਰਹੇ ਹੋਣਗੇ ਦੇਖੋ ਹੁਣ ਤੁਸੀਂ ਨੋਨ ਮੈਡੀਕਲ ਜਾਂ ਮੈਡੀਕਲ ਤੋਂ ਬਾਅਦ ਜਿਹੜੀ ਹੈਗੀ ਹੈ ਤੁਸੀਂ ਨੋਰਮਲ BSC ਕਰੋਗੇ ਜਦੋਂ ਨੋਰਮਲ BSC ਵੈਸੇ ਅੱਗੇ BSC ਦੀਆਂ ਵੀ ਬਹੁਤ ਟਾਈਪਸ ਹੁੰਦੀਆਂ ਲੇਕਿਨ ਇੱਕ ਨੋਰਮਲ BSC ਹੁੰਦੀ ਹੈ ਠੀਕ ਹੈ BSC ਨੋਨ ਮੈਡੀਕਲ ਜਾਂ BSC ਮੈਡੀਕਲ ਕਰ ਸਕਦੇ ਹੋ ਤੁਸੀਂ ਹੁਣ ਕੋਈ ਵੀ ਗਵਰਮੈਂਟ ਇਗਜ਼ਾਮ ਨੂੰ ਦੇਣ ਦੇ ਲਈ ਕੋਈ ਵੀ ਗਵਰਮੈਂਟ ਇਗਜ਼ਾਮ ਚਾਹੇ ਉਹ UPSC ਹੈ ਚਾਹੇ ਉਹ ਬੈਂਕਿੰਗ ਦਾ ਇਗਜ਼ਾਮ ਹੈ ਚਾਹੇ ਜਿਹੜੀ SSC ਇਗਜ਼ਾਮ ਕੰਡਕਟ ਕਰਵਾਉਂਦੀ ਹੈ ਠੀਕ ਹੈ ਉਹ ਸਾਰੇ ਜਿਹੜੇ ਇਗਜ਼ਾਮ ਨੇ ਉਹ ਤੁਸੀਂ ਨੋਰਮਲ BSC ਨਾਲ ਕਰ ਸਕਦੇ ਹੋ BSC ਨੋਨ ਮੈਡੀਕਲ ਜਾਂ BSC ਮੈਡੀਕਲ ਕਰਕੇ ਉਸ ਤੋਂ ਬਾਅਦ ਜਿਹੜੇ ਬੱਚੇ ਨੇ ਟੀਚਿੰਗ ਲਾਈਨ 'ਚ ਜਾਣਾ ਬਿਕੋਜ਼ ਆਪਣੇ ਨਾਲ ਇੱਦਾਂ ਦੇ ਬੱਚੇ ਵੀ ਬਹੁਤ ਜੁੜੇ ਹੋਏ ਨੇ ਜਿਹੜੇ ਟੀਚਿੰਗ ਲਾਈਨ 'ਚ ਜਾਣਾ ਚਾਹੁੰਦੇ ਨੇ ਸੋ ਰਾਜੇ ਜਦੋਂ ਤੁਸੀਂ ਤੁਹਾਡੀ +2 ਹੋ ਗਈ ਉਸ ਤੋਂ ਬਾਅਦ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ BSC ਕਰੋਗੇ BSC ਨੋਨ ਮੈਡੀਕਲ ਜਾਂ BSC ਮੈਡੀਕਲ ਉਸ ਤੋਂ ਬਾਅਦ ਤੁਸੀਂ BEd ਕਰੋਗੇ ਔਰ BEd ਤੋਂ ਨਾਲ ਹੀ ਬਾਅਦ ਤੁਸੀਂ ਜਿਹੜੇ ਹੈਗੇ ਨੇ PSTET ਦਾ ਇਗਜ਼ਾਮ ਕਲੀਅਰ ਕਰੋਗੇ ਔਰ ਤੁਸੀਂ ਮਾਸਟਰ ਕੇਡਰ ਦਾ ਕਲੀਅਰ ਕਰੋਗੇ ਇਗਜ਼ਾਮ ਔਰ ਫਿਰ ਤੁਸੀਂ ਟੀਚਰ ਬਣ ਜਾਓਗੇ ਜਾਂ ਫਿਰ BSC ਤੋਂ ਬਾਅਦ ਤੁਸੀਂ ਜੋ ਵੀ ਬਣਨਾ ਤੁਸੀਂ ਬੈਂਕਿੰਗ ਵੱਲ ਜਾਣਾ ਜਾ ਸਕਦੇ ਹੋ ਤੁਸੀਂ ਫੋਰ ਐਗਜ਼ਾਮਪਲ UPSC ਦਾ ਇਗਜ਼ਾਮ ਦੇਣਾ ਜਾਂ PCS ਦਾ ਇਗਜ਼ਾਮ ਦੇਣਾ ਤੁਸੀਂ ਦੇ ਸਕਦੇ ਹੋ ਇਹ ਨਹੀਂ ਹੈ ਕਿ ਨਹੀਂ ਦੇ ਸਕਦੇ ਲੇਕਿਨ ਜਿਹੜੇ ਬੱਚਿਆਂ ਦਾ ਸੁਪਨਾ UPSC ਬਣਨ ਦਾ ਉਹਨਾਂ ਨੂੰ ਮੈਂ ਹਮੇਸ਼ਾ ਪ੍ਰੈਫਰ ਕਰਦੀ ਹਾਂ ਕਿ ਤੁਸੀਂ ਆਰਟਸ ਰੱਖੋ ਕਿਉਂ ਕਿਉਂਕਿ ਉਹ ਸਬਜੈਕਟ ਉਹੀ ਨੇ ਜੋ ਤੁਹਾਨੂੰ ਇਹਦੀ ਪ੍ਰੈਪਰੇਸ਼ਨ ਦੇ ਲਈ ਪੜ੍ਹਨੇ ਪੈਂਦੇ ਨੇ ਠੀਕ ਹੈ ਉਸ ਤੋਂ ਬਾਅਦ ਤੁਸੀਂ ਫੈਸ਼ਨ ਦੇ ਵਿੱਚ ਜਾਣਾ ਫੈਸ਼ਨ ਡਿਜ਼ਾਇਨਿੰਗ ਜਾਂ ਇੱਦਾਂ ਦਾ ਕੁਝ ਹੋਰ ਕੋਰਸ ਵਗੈਰਾ ਕਰਨਾ ਤਾਂ ਵੀ ਤੁਸੀਂ ਕਰ ਸਕਦੇ ਹੋ ਠੀਕ ਹੈ ਕੁਝ ਫਾਈਨਾਂਸ ਨਾਲ ਰਿਲੇਟਡ ਜਿਹੜੇ ਟਰਮਸ ਨੇ ਜਾਂ ਜਿਹੜੀਆਂ ਉੱਧਰਲੇ ਡਿਪਾਰਟਮੈਂਟਸ ਹੁੰਦੇ ਆ ਤੁਸੀਂ ਉੱਧਰ ਵੀ ਜਾ ਸਕਦੇ ਹੋ ਸੋ ਦੈਟ ਮੀਨਸ ਚਾਹੇ ਕੋਈ ਵੀ ਗਵਰਮੈਂਟ ਇਗਜ਼ਾਮ ਹੈ ਜਾਂ ਕੋਈ ਵੀ ਗਵਰਮੈਂਟ ਜੋਬ ਹੈ ਉਹਦੇ ਲਈ ਤੁਹਾਨੂੰ ਗ੍ਰੈਜੂਏਸ਼ਨ ਤਾਂ BSC 'ਚ ਕਰਨੀ ਪੈਗੀ ਹੈ ਕਿਸੇ 'ਚ ਵੀ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ ਤਾਂ ਤੁਹਾਡੇ ਲਈ ਇਹ ਜਿਹੜੀਆਂ ਓਪਰਚੁਨਿਟੀਜ਼ ਨੇ ਉਹ ਖੁੱਲ੍ਹ ਸਕਦੀਆਂ ਨੇ ਲਾਈਕ ਬੈਂਕਿੰਗ UPSC ਇਹ ਸਾਰੀਆਂ ਚੀਜ਼ਾਂ ਤਾਂ ਉਹ ਨਹੀਂ ਜੋ ਕੋਈ ਵੀ ਬੱਚਾ ਦੇ ਸਕਦਾ ਲਾਈਕ ਕਿਸੇ ਵੀ ਸਟ੍ਰੀਮ ਤੋਂ ਦੇ ਸਕਦਾ ਹੁਣ ਬੈਂਕਿੰਗ UPSC ਜਿਹੜੀ ਇਹ ਇਗਜ਼ਾਮ ਨੇ ਇਹ ਦੇਖੋ ਸਾਇੰਸ ਦਾ ਬੱਚਾ ਵੀ ਦੇ ਸਕਦਾ ਕਾਮਰਸ ਦਾ ਬੱਚਾ ਵੀ ਦੇ ਸਕਦਾ ਹਿਊਮੈਨਿਟੀਜ਼ ਯਾਨੀ ਆਰਟਸ ਦਾ ਬੱਚਾ ਵੀ ਦੇ ਸਕਦਾ ਸੋ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ ਸੋ ਤੁਹਾਡੇ ਲਈ ਜਿਹੜੇ ਬੱਚਿਆਂ ਨੇ ਇੰਜੀਨੀਅਰ ਜਾਂ ਪ੍ਰੋਪਰ ਡਾਕਟਰ ਨਹੀਂ ਬਣਨਾ ਉਹ ਇਹ ਸਾਰੀਆਂ ਸਟ੍ਰੀਮ ਚੂਜ਼ ਕਰ ਸਕਦੇ ਨੇ ਠੀਕ ਹੈ ਰਾਜੇ ਸੋ ਇਹਦੇ 'ਚ ਨਰਸਿੰਗ ਵਾਲੀ ਬੈਸਟ ਆਪਸ਼ਨ ਹੈਗੀ ਹੈ ਸੋ ਇਹ ਮੈਨੂੰ ਲੱਗਦਾ ਮੈਂ ਤੁਹਾਡੇ ਆਲਮੋਸਟ ਸਾਰੇ ਡਾਊਟ ਕਲੀਅਰ ਕਰ ਦਿੱਤੇ ਨੇ ਬਸ ਇੱਕ ਵਾਰ ਮੈਂ ਬਾਈਂਡ ਅਪ ਕਰ ਦਿੰਦੀ ਹਾਂ ਕਿ ਸਾਇੰਸ ਦੇ ਵਿੱਚ ਆਪਣੇ ਕੋਲ ਦੋ ਜਣੇ ਹੁੰਦੇ ਨੇ ਇੱਕ ਨੋਨ ਮੈਡੀਕਲ ਔਰ ਇੱਕ ਮੈਡੀਕਲ ਨੋਨ ਮੈਡੀਕਲ ਦੇ ਵਿੱਚ ਤੁਸੀਂ ਸਪੈਸ਼ਲ ਮੈਥਮੈਟਿਕਸ ਪੜ੍ਹਦੇ ਹੋ ਮੈਡੀਕਲ ਦੇ ਵਿੱਚ ਬਾਇਓਲੋਜੀ ਪੜ੍ਹਦੇ ਹੋ ਫਿਜ਼ਿਕਸ ਕੈਮਿਸਟਰੀ ਦੋਨਾਂ 'ਚ ਸੇਮ ਹੁੰਦੇ ਨੇ ਠੀਕ ਹੈ ਉਦੋਂ ਬਾਅਦ ਜਿਹੜੇ ਜਨਰਲ ਸਬਜੈਕਟ ਹੈ ਪੰਜਾਬੀ ਹੋ ਗਿਆ ਇੰਗਲਿਸ਼ ਇਨਵਾਇਰਮੈਂਟ ਐਜੂਕੇਸ਼ਨ ਜਾਂ ਕੰਪਿਊਟਰ ਸਾਇੰਸ ਔਰ ਇੱਕ ਵੈਲਕਮ ਲਾਈਫ ਉਹ ਤੁਹਾਡੇ ਨੋਰਮਲ ਸਬਜੈਕਟਸ ਆ ਜਾਂਦੇ ਨੇ ਠੀਕ ਹੈ ਰਾਜੇ ਸੋ ਵੀਡੀਓ ਵੀ ਕਾਫੀ ਲੈਂਥੀ ਹੋ ਗਈ ਹੈ ਕਮਰਸ ਵਾਲੇ ਬੱਚਿਆਂ ਨੂੰ ਜਿਹੜੇ ਹੈਗੇ ਆ ਉਹ ਮੈਂ ਨੈਕਸਟ ਵੀਡੀਓ ਦੇ ਵਿੱਚ ਪ੍ਰੋਪਰ ਉਹਨਾਂ ਦੇ ਲਈ ਨੋਟਸ ਵਗੈਰਾ ਬਣਾ ਦਾਂਗੀ ਔਰ ਅਗਰ ਰਜੇ ਤੁਹਾਨੂੰ ਹਜੇ ਵੀ ਕੋਈ ਡਾਊਟ ਹੈ ਦੈਨ ਲੈਟ ਮੀ ਨੋ ਇਨ ਦਾ ਕਮੈਂਟ ਸੈਕਸ਼ਨ ਫਿਰ ਮੈਂ ਕਮੈਂਟ ਸੈਕਸ਼ਨ 'ਚ ਤੁਹਾਨੂੰ ਰਿਪਲਾਈ ਕਰ ਦੂੰਗੀ ਲੇਕਿਨ ਕੋਈ ਬੱਚਾ ਇਹ ਨਹੀਂ ਪੁੱਛੂਗਾ ਮੈਮ 50 ਵਾਲੇ ਦੇ ਨੰਬਰ ਆ ਜਾਣਗੇ ਜੀ 50 ਵਾਲੇ ਹੁਣ ਦੇਖਦੇ ਆ ਰਜੇ ਕਦੋਂ ਰਿਜ਼ਲਟ ਆਏਗਾ ਮੋਸਟ ਪ੍ਰੋਬੇਬਲੀ ਇਸ ਮਹੀਨੇ ਤੁਹਾਡਾ ਰਿਜ਼ਲਟ ਆ ਜਾਏਗਾ ਬਾਕੀ ਦੇਖਦੇ ਆ ਕੀ ਬਣਦਾ ਸੋ ਆਲ ਦਾ ਬੈਸਟ ਐਂਡ ਆਈ ਹੋਪ ਤੁਹਾਡੇ ਡਾਊਟਸ ਵਗੈਰਾ ਕਲੀਅਰ ਹੋ ਗਏ ਹੋਣਗੇ ਔਰ ਤੁਹਾਨੂੰ ਹਰੇਕ ਚੀਜ਼ ਪ੍ਰੋਪਰ ਸਮਝ ਲੱਗ ਗਈ ਹੋਏਗੀ ਠੀਕ ਹੈ ਜੀ ਥੈਂਕ ਯੂ ਸੋ ਮਚ ਔਰ ਹੁਣ ਧਿਆਨ ਨਾਲ ਦੇਖਿਓ ਕਿਸੇ ਦੇ ਪ੍ਰੈਸ਼ਰ ਜਾ ਕੇ ਨਾ ਇਹ ਸਟ੍ਰੀਮਸ ਲੈ ਲਿਓ ਕਿ ਜੀ ਸੋਸਾਇਟੀ 'ਚ ਤਾਂ ਐਂ ਆ ਕਿ ਜਿਹੜੇ ਸਾਇੰਸ ਲੈਂਦੇ ਨੇ ਉਹ ਤਾਂ ਇੰਟੈਲੀਜੈਂਟ ਹੁੰਦੇ ਨੇ ਹੁਣ ਤਾਂ ਤੁਸੀਂ ਰੱਖ ਲਓਗੇ ਲੇਕਿਨ ਅੱਗੇ ਜਾ ਕੇ ਆਪਣੀ ਜ਼ਿੰਦਗੀ ਨਾਲ ਤੁਸੀਂ ਇਹੋ ਜਿਹਾ ਧੋਖਾ ਕਰੋਗੇ ਨਾ ਆਈ ਕੈਨ ਟੈਲ ਯੂ ਤੁਸੀਂ ਇੰਨਾ ਰਿਗਰੈਟ ਕਰੋਗੇ ਇਸ ਤੋਂ ਮੈਨੂੰ ਯਾਦ ਆਇਆ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਭੁੱਲ ਗਈ ਨੋਨ ਮੈਡੀਕਲ ਦੇ ਵਿੱਚ ਜਿਹੜੇ ਇੰਟਰੈਂਸ ਇਗਜ਼ਾਮ ਹੁੰਦੇ ਨੇ ਉਹ ਆਪਣਾ JEE ਵਗੈਰਾ ਦਾ ਆ ਜਾਂਦਾ ਔਰ ਜਿਹੜੇ ਮੈਡੀਕਲ ਦੇ ਵਿੱਚ ਹੁੰਦੇ ਨੇ ਉਹ ਆਪਣਾ NEET ਦਾ ਇਗਜ਼ਾਮ ਆ ਜਾਂਦਾ ਇਹਦੇ ਲਈ ਮੈਂ ਤੁਹਾਡੇ ਲਈ ਅਲੱਗ ਵੀਡੀਓਜ਼ ਤਿਆਰ ਕਰ ਰਹੀ ਹਾਂ ਜਿੱਥੇ ਮੈਂ ਤੁਹਾਨੂੰ ਹੁਣੇ ਟ੍ਰੇਨ ਕਰਕੇ ਭੇਜੂੰਗੀ ਕਿ ਜਿਹੜੇ ਬੱਚਿਆਂ ਨੇ ਇਹ ਵਾਲੇ ਇਗਜ਼ਾਮ ਕਰੈਕ ਕਰਨੇ ਨੇ ਉਹ ਆਪਣੀ ਤਿਆਰੀ ਕਿਵੇਂ ਰੱਖਣਗੇ ਨਾਲ ਦੀ ਨਾਲ ਦੈਟ ਮੀਨਸ ਮੈਂ ਤੁਹਾਨੂੰ ਪੂਰੀ ਸਟ੍ਰੈਟਜੀ ਬਣਾ ਕੇ ਭੇਜੂੰਗੀ ਕਿ ਭਾਈ ਐਵੇਂ ਪੜ੍ਹ ਲਿਓ ਨਾਲ ਦੀ ਨਾਲ ਸੋ ਦੈਟਸ ਵਾਈ ਕਿ ਤੁਸੀਂ ਮਤਲਬ ਅੱਛਾ ਰੈਂਕ ਲੈ ਕੇ ਆ ਸਕੋ ਬਿਕੋਜ਼ ਇਹਨਾਂ ਪੇਪਰਾਂ ਦੇ ਵਿੱਚ ਰੈਂਕ ਬਹੁਤ ਮਾਇਨੇ ਰੱਖਦਾ ਠੀਕ ਹੈ ਸੋ ਆਈ ਹੋਪ ਰਜੇ ਸਾਰਾ ਕੁਝ ਕਲੀਅਰ ਹੋਏਗਾ ਥੈਂਕ ਯੂ ਸੋ ਮਚ ਫੋਰ ਵਾਚਿੰਗ ਦਿਸ ਵੀਡੀਓ ਐਂਡ ਮੇ ਗੋਡ ਬਲੈਸ ਯੂ ਮਾਈ ਬੱਚਾ